ਹਾਏ ਹਾਏ ਕਿੰਨੀ ਗਰਮੀ ਆ ਬਾਹਰ, ਬਹੁਤ ਗਰਮੀ ਹੋ ਗਈ ਆ। ਓਹੋ ਹੁਣ ਨੀ ਮਜ਼ਾ ਆਇਆ ਕਰਨਾ ਦੁਪਹਿਰੇ ਕਦੇ ਵੀ ਕਿਤੇ ਬਾਹਰ, ਇੰਨੀ ਗਰਮੀ। ਮੈਨੂੰ ਨਾ ਪਾਣੀ ਦੀ ਘੁੱਟ ਫੜਾ ਪ੍ਰਦੀਪ, ਪਾਣੀ ਪੀਊਂਗੀ ਮੈਂ, ਮੂੰਹ ਹੀ ਸੁੱਕ ਗਿਆ। ਅਤੇ ਬਾਹਰ ਗਈ ਨਾ ਮੈਂ ਆਖਿਆ ਸਮਾਨ ਲੈ ਆਵਾਂ ਬਾਹਰੋਂ ਭੋਰਾ ਕੁ, ਅਤੇ ਸਮਾਨ ਤਾਂ ਮੈਂ ਲੈ ਕੇ ਨਹੀਂ ਆਈ, ਉੱਥੇ ਪਈ ਜਾਂਦੀਆਂ ਸੀ ਵੋਟਾਂ। ਅਤੇ ਫਿਰ ਨਾ ਮੈਂ ਵੋਟ ਪਾਉਣ ਚਲੀ ਗਈ, ਮੈਂ ਆਖਿਆ ਨਾ ਇਹ ਕੰਮ ਜ਼ਰੂਰੀ ਆ, ਵੋਟ ਵੀ ਪਾਉਣੀ ਜ਼ਰੂਰੀ ਹੈ, ਅਤੇ ਤਾਂ ਕਰਕੇ ਮੈਂ ਵੋਟ ਵਾਲੇ ਪਾਸੇ ਹੋ ਗਈ। ਅਤੇ ਉੱਥੇ ਸੀਗੀ ਗਰਮੀ, ਅਤੇ ਮੈਨੂੰ ਲੱਗੀ ਬਹੁਤ ਤੇਜ਼ ਗਰਮੀ, ਉੱਥੇ ਪਾਣੀ ਵੀ ਹੈ ਨਹੀਂ ਸੀਗਾ, ਵੋਟ ਵਾਲਿਆਂ ਦੀ ਲਾਈਨ ਤਾਂ ਨਹੀਂ ਸੀ ਇੰਨੀ ਲੰਮੀ, ਅਤੇ ਪਾਣੀ ਹੁੰਦਾ ਤਾਂ ਮੈਂ ਭੱਜ ਕੇ ਪਹਿਲਾਂ ਪੀ ਲੈਂਦੀ ਪਾਣੀ। ਆ ਲੈ ਮੈਂ, ਤੂੰ ਕਹਿੰਦੀ ਸੀ ਨਾ ਪਾਣੀ ਪੀਣਾ, ਮੈਂ ਪਾਣੀ ਪੀ ਲਾ। ਇੱਕ ਕੱਪ ਦੇ ਵਿੱਚ ਪਾਣੀ, ਇੱਕ ਕੱਪ ਦੇ ਵਿੱਚ ਨਾ ਚਾਹ ਦਿੰਦੇ ਹੁੰਦੇ ਆ। ਮੈਂ ਪਾਣੀ ਵੀ ਪੀਦਾ ਹੁੰਦਾ ਕੱਪ ਦੇ ਵਿੱਚ, ਵੱਡੇ ਭਾਂਡੇ 'ਚ ਦੇਈਦਾ ਹੁੰਦਾ ਪਾਣੀ, ਇਹ 'ਚ ਚਾਹ ਦੇਈਦੀ ਹੁੰਦੀ ਆ। ਅਤੇ ਆ ਆ ਦਿਖਾ ਉਰੇ, ਆਹ ਜਾਲੀ ਇਹਦੇ ਵਿੱਚ ਲਿਆਏਗਾ ਪਾਣੀ। ਕਿਉਂ ਸਹੀ ਨਹੀਂ ਆਏ, ਨਹੀਂ ਦੇਈਦੀ ਹੁੰਦੀ। ਨਹੀਂ ਹੁਣ ਤਾਂ ਸ਼ੁਕਰ ਆ ਮੈਂ ਸੀਗੀ, ਅਤੇ ਆਏ ਗਏ ਨੂੰ ਵੀ ਐਂ ਕਰੇਗਾ ਤੂੰ। ਐਂ ਤਾਂ ਦੇਈਦਾ ਹੁੰਦਾ, ਐਂ ਨਹੀਂ ਦੇਈਦਾ ਹੁੰਦਾ, ਇਹ ਇਹਦੇ ਨਾਲ ਦੁੱਧ ਢੱਕੀਦਾ ਹੁੰਦਾ। ਅਤੇ ਪਾਣੀ ਦੇਣ ਵਾਸਤੇ ਜਾਂ ਤਾਂ ਆਪਾਂ ਕੋਈ ਪਲੇਟ ਲੈ ਲਈਏ, ਜਾਂ ਫਿਰ ਆਪਾਂ ਟਰੇ ਲੈ ਲਈਏ। ਆਹ ਜਿਹੜਾ ਨਿੱਕਾ ਜਿਹਾ ਕੱਪ ਲੈ ਆਏ ਆ, ਦੱਸ ਹੁਣ ਮੈਨੂੰ ਇਹਦੇ ਨਾਲ ਪਾਣੀ ਪਿਆਏਗਾ? ਪੀਦਾ ਲਾਉਂਗੇ ਜੇ, ਇੱਕ ਇੰਨਾ ਕੁ ਪਾਣੀ ਆ, ਪਿਆਸ ਲੱਗੀ ਆ ਮੈਨੂੰ ਇੰਨੀ ਜ਼ਿਆਦਾ। ਵੱਡੇ ਭਾਂਡੇ 'ਚ ਲਿਆਵਾਂ? ਵੱਡੇ ਭਾਂਡੇ 'ਚ ਲਿਆ ਪਾਣੀ, ਜਾਂ ਭੱਜ ਕੇ ਲੈ ਕੇ ਆ। ਵੱਡੇ ਭਾਂਡੇ 'ਚ ਲੈ ਕੇ ਆਉਂਦਾ। ਆ ਲੈ ਮੈਂ ਇਹ 'ਚ ਪੀ ਲਾ, ਤੂੰ ਕਿਹਾ ਸੀ ਵੱਡੇ ਭਾਂਡੇ 'ਚ ਲੈ ਕੇ ਆ, ਵੱਡਾ ਭਾਂਡਾ ਆ ਹੁਣ। ਇਹ ਵੱਡਾ ਭਾਂਡਾ, ਦੱਸ ਮੈਂ ਕਿਹਨੂੰ ਕਹੀ ਜਾਂਦੀ ਹਾਂ ਪਾਣੀ ਲਿਆਉਣ ਨੂੰ? ਮੈਂ ਪਿਆਸੀ ਮਰਾਂ ਹੁਣ, ਗਲਾਸ ਲਿਆਵਾ ਵੀ ਪਾਣੀ ਪਾਣੀ ਮੈਂ ਕਰੀ ਜਾਂਦੀ, ਮੈਨੂੰ ਧਿਆਨ ਲੱਗੀ ਲਿਆ ਕੇ ਕੁੱਕਰ ਕਰਤਾ ਮੇਰੇ ਮੂਹਰੇ। ਮੈਂ ਕਿਤੇ ਤੂੰ ਕੁੱਕਰ 'ਚ ਪਾਣੀ ਪੀਣਾ ਹੋਊਗਾ, ਤੂੰ ਕਿਹਾ ਸੀ ਵੱਡੇ ਭਾਂਡੇ 'ਚ ਲੈ ਕੇ ਆਇਆ, ਚੱਲ ਮੈਂ ਲੈ ਕੇ ਆਉਂਦਾ। ਦਿਮਾਗ ਨਾਲ ਸੋਚਦਾ ਲਿਆ ਕਰ, ਸਿਆਣਿਆਂ ਦੀਆਂ ਗੱਲਾਂ, ਜਦੋਂ ਕੋਈ ਵੱਡਾ ਕੰਮ ਕਰਦਾ ਹੁੰਦਾ ਉਹਨੂੰ ਵੇਖ ਕੇ ਨਾ ਉਹਨੇ ਸਿੱਖ ਲਈਦਾ ਹੁੰਦਾ। ਮੇਰੇ ਵੱਡਾ ਕੰਮ ਯਾਰ, ਮੈਂ ਉਹਨੇ ਕੂਲਰ ਠੀਕ ਕਰਕੇ ਹਟਿਆ। ਕੂਲਰ ਦੀ ਗੱਲ ਹੋਰ, ਘਰ ਦੇ ਵਿੱਚ ਵੀ ਧਿਆਨ ਦਿਆ ਕਰੋ ਨਾ, ਮੰਮੀਆਂ ਕਿਵੇਂ ਕੰਮ ਕਰਦੀਆਂ, ਅਸੀਂ ਵੀ ਉਵੇਂ ਕਰੀਏ। ਤੇ ਕੂਲਰ ਠੀਕ ਕਰਨਾ ਮਤਲਬ ਵੱਡਾ ਕੰਮ ਹੈ ਨੀਗਾ? ਉਹ ਅੱਡ ਕੰਮ ਹੈ, ਆਹ ਜਿਹੜਾ ਪਾਣੀ ਪੂਣੀ ਫੜਾਉਣਾ ਇਹ ਅੱਡ ਕੰਮ ਹੈ, ਇਹਦੇ ਵਿੱਚ ਬੰਦਾ ਨਾ ਸਰਵਗੁਣ ਸੰਪੰਨ ਹੋਣਾ ਚਾਹੀਦਾ। ਪਾਣੀ ਫੜਾਉਣਾ ਆਉਣਾ ਚਾਹੀਦਾ, ਚਾਹ ਫੜਾਉਣੀ ਆਉਣੀ ਚਾਹੀਦੀ। ਕਿੰਨੇ ਜਾਣੇ ਆ ਗਏ ਘਰੇ ਮੈਂ ਪਰਾਹੁਣੇ ਆਪਣੇ, ਆਪਾਂ ਕਿਵੇਂ ਕਿਵੇਂ ਉਹਦੇ ਮੂਹਰੇ ਕਿਹੜੀ ਕਿਹੜੀ ਚੀਜ਼ ਰੱਖਣੀ ਹੈ, ਚਾਹ ਕਿਵੇਂ ਫੜਾਉਣੀ ਹੈ, ਕਿਵੇਂ ਆਏ ਗਏ ਨੂੰ ਬੁਲਾਉਣਾ, ਸਾਰਾ ਕੁਛ ਆਉਣਾ ਚਾਹੀਦਾ। ਮੈਂ ਲੈ ਕੇ ਆਉਂਦਾ ਫਿਰ। ਲੈ ਲਿਆ ਤਾਂ ਪਾਣੀ ਵੇਖ ਲਾ, ਕੁੱਕਰ ਚੱਕ ਉਹ ਵੀ ਖਾਲੀ ਚੱਕ ਕੇ ਸਿਰ 'ਤੇ ਰੱਖੀ ਜਾਂਦਾ, ਆਹ ਪਾਣੀ ਸੀ ਭਲਾ ਵਿੱਚ? ਨਹੀਂ ਜਿਵੇਂ ਤੂੰ ਕਿਹਾ ਸੀਗਾ ਵੱਡੇ ਭਾਂਡੇ 'ਚ ਲੈ ਗਿਆ, ਫਿਰ ਪਹਿਲਾਂ ਕਾਹਤੋਂ ਕਿਹਾ ਸੀ ਐਂ ਵੱਡੇ ਭਾਂਡੇ 'ਚ ਲੈ ਗਿਆ? ਤੈਨੂੰ ਇੰਨੀ ਤਾਂ ਸਮਝ ਹੋਣੀ ਚਾਹੀਦੀ ਆ, ਮੈਂ ਤਾਂ ਇੱਥੋਂ ਪਾਣੀ ਮੰਗਿਆ, ਪਾਣੀ ਗਲਾਸ 'ਚ ਲਿਆ ਕੇ ਦੇ, ਮੈਂ ਉਵੇਂ ਹੀ ਬੈਠੀ ਹਾਂ ਪਿਆਸੀ, ਤੈਨੂੰ ਹਲੇ ਵੀ ਨਹੀਂ ਸਮਝ ਆਈ ਜਾਂਦੀ ਵੀ ਪਾਣੀ ਕਿੱਥੋਂ ਲਿਆ ਕੇ ਦੇਣਾ, ਕਾਹਦੇ 'ਚ ਲਿਆ ਕੇ ਦੇਣਾ। ਹੁਣ ਇਹਨੂੰ ਕਿੱਥੇ ਰੱਖਾਂ? ਰੱਖ ਦੇ ਮੇਰੇ ਸਿਰ 'ਤੇ। ਹਾਏ ਹਾਏ ਲੈ ਹਾਏ, ਇਹਦੀ ਡਾਂਟ ਖਾਣ ਵਾਲੇ ਇਰਾਦੇ। ਤੇ ਤੂੰ ਹੀ ਤਾਂ ਕਿਹਾ ਸਿਰ 'ਤੇ ਰੱਖਦੇ, ਫਿਰ ਤੂੰ ਕਹਿੰਦੀ ਮੇਰੀ ਕੋਈ ਗੱਲ ਨਹੀਂ ਮੰਨਦਾ ਗਾ ਇਹ ਮੁੰਡਾ। ਬੇ ਮੁੰਡਿਆ ਮੈਨੂੰ ਪਾਣੀ ਪਿਆ ਦੇ, ਕਿਉਂ ਮੇਰਾ ਗਲਾ ਸੁੱਕੀ ਜਾਂਦਾ, ਤੈਨੂੰ ਸਮਝ ਕਿਉਂ ਨਹੀਂ ਆਉਂਦੀ?
ਮੈਂ ਲੈ ਕੇ ਆਉਣਾ ਪਾਣੀ ਫੇਰ ਨਾ ਕਹੀ ਹੁਣ ਮੈਂ ਜੇ ਚ ਪਾਣੀ ਲੈ ਕੇ ਆਊਂਗਾ ਨਾ ਫੇਰ ਨਾ ਕਹੀ ਆਹ ਕਾਹ ਚ ਲੈ ਕੇ ਆਇਆ ਪਾਣੀ ਪਹਿਲਾਂ ਤੈਨੂੰ ਮੈਂ ਵੇਹਨੀ ਆ ਆਏ ਗਏ ਨੂੰ ਕਿਵੇਂ ਪਾਣੀ ਫੜਾਉਣਾ ਤੂੰ ਲੈ ਕੇ ਆਉਣਾ ਲੈ ਹੁਣ ਨਾ ਇਹਨੂੰ ਕਿੰਨਾ ਚਿਰ ਹੋ ਗਿਆ ਪਾਣੀ ਲੈਣ ਗਏ ਨੂੰ ਵੀ ਤੂੰ ਪਾਣੀ ਲਿਆ ਕੇ ਫੜਾ ਦੇ ਕੀ ਇਹ ਕਰ ਲੈਣਗੇ ਅੱਜ ਕੱਲ੍ਹ ਦੇ ਜਵਾਕ ਸੱਚੀ ਜਮਾਂ ਇਹਨਾਂ ਦਾ ਤਾਂ ਨਾ ਸਿਰੇ ਹੀ ਪਿਆ ਵੀ ਪਾਣੀ ਫੜਾਉਣ ਨੂੰ ਕਿਹਾ ਇੱਕ ਪਾਣੀ ਨਹੀਂ ਫੜਾਇਆ ਜਾਂਦਾ ਹਲੇ ਰੋਟੀ ਫੜਾਉਣ ਨੂੰ ਕਹਾਂ ਤਾਂ ਫੇਰ ਖਾਣੀ ਕੀ ਕਰਨਗੇ ਇਹ ਦੱਸ ਬੇ ਆ ਜਾ ਪਾਣੀ ਲੈ ਕੇ ਪ੍ਰਦੀਪ ਕਿਉਂ ਕਿੱਧਰ ਪੜ ਗਿਆ ਹੁਣ ਲੈ ਮੈਂ ਪਾਣੀ ਹੁਣ ਸਹੀ ਆ ਲੱਖ ਲਾਣਤ ਤੇਰੇ ਤੇ ਹੁਣ ਇਹਦੇ ਚ ਲਿਆ ਦੇ ਮੈਨੂੰ ਪਾਣੀ ਕੜਛੀ ਦੇ ਵਿੱਚ ਸਹੀ ਤਾਂ ਹੈ ਹੁਣ ਤੂੰ ਹੀ ਤਾਂ ਕਿਹਾ ਸੀ ਹੁਣ ਲਿਆ ਕੇ ਦੇ ਕਸ ਨਾ ਕਸੇ ਚ ਦਾ ਪਾਣੀ ਮੈਂ ਲਿਆ ਕੇ ਤੈਨੂੰ ਇੰਨੀ ਸਮਝ ਹੈ ਨਹੀਂ ਗਲਾਸ ਚ ਲਿਆ ਕੇ ਦੇਈਦਾ ਹੁੰਦਾ ਪਾਣੀ ਹੈ ਨਾ ਤੇ ਤੂੰ ਲਿਆਇਆ ਕੜਛੀ ਚ ਲੋਕੀ ਕਹਿੰਦੇ ਚੱਪਣੀ ਚ ਨੱਕ ਡਬੋ ਕੇ ਮਰ ਜਾ ਮੈਂ ਤਾਂ ਫਿਰ ਇਹ ਕੜਛੀ ਚ ਨੱਕ ਡਬੋ ਕੇ ਮਰੂੰਗੀ ਹੁਣ ਇੰਨੀ ਵੀ ਇਹ ਤੁਹਾਨੂੰ ਸਮਝ ਨਹੀਂ ਗੀ ਗਲਾਸ ਦੇ ਵਿੱਚ ਪਾਣੀ ਲਿਆ ਤੇ ਗਲਾਸ ਗਲਾਸ ਕਹੀ ਜਾਂਦੇ ਫੇਰ ਵੀ ਤੇਰੇ ਨਾ ਭੇਜੇ ਚ ਕੁਛ ਵੜਦਾ ਉਹਨੂੰ ਚੱਪਣੀ ਕਹਿੰਦੇ ਹੁੰਦੇ ਇਹ ਕੜਛੀ ਆ ਇਹ ਚ ਨੱਕ ਆ ਜਾਊਗਾ ਤੇਰਾ ਪੂਰਾ ਹਾਏ ਇਹਦੇ ਨਾ ਡਾਂਟ ਖਾਣ ਵਾਲੇ ਰਾਤੇ ਤੂੰ ਨਾ ਅੱਜ ਦੇ ਗਿਆ ਮੈਨੂੰ ਪਾਣੀ ਪਾਣੀ ਪੀਣਾ ਹੈ ਠੰਡਾ ਹੋ ਜਾਂਦਾ ਤੂੰ ਪ੍ਰਦੀਪ ਹਾੜੇ ਰੱਬ ਦਾ ਵਾਸਤਾ ਪਾਣੀ ਦਾ ਗਲਾਸ ਲਿਆ ਦੇ ਕਿਉਂ ਮੈਨੂੰ ਤੜਫਾਈ ਜਾਂਦਾ ਪਿਆਸੀ ਦਾ ਮੇਰਾ ਗਲਾ ਸੁੱਕ ਗਿਆ ਮੈਂ ਲੈ ਕੇ ਆਉਣਾ ਦੇਖਦੀ ਆ ਕਿੰਨੇ ਕੁ ਚਿਰ ਨੂੰ ਮੁੜਦਾ ਚਾਹ ਬਣਾ ਕੇ ਦੇਵਾਂ ਤੈਨੂੰ ਚਾਹ ਪਾਣੀ ਪਿਆਦਾ ਜਿਹੇ ਜਾ ਉਹ ਜੀ ਮੈਨੂੰ ਚਾਹ ਪਿਆ ਦੇਗਾ ਬਰਫ਼ ਪਾ ਕੇ ਬਣਾਉਂਗਾ ਚਾਹ ਪੀਣੀ ਆ ਬਰਫ਼ ਪਾ ਕੇ ਚਾਹ ਬਣਾਏਗਾ ਨਾ ਤੇ ਇਥੋਂ ਉਹ ਵੀ ਨਹੀਂ ਬਣਨੀਗੀ ਪਾਣੀ ਦਾ ਗਲਾਸ ਤਾਂ ਇੱਕ ਉਥੋਂ ਭਰ ਲਿਆਉਣਾ ਸੀ ਮੈਨੂੰ ਫੜਾ ਦੇਣਾ ਸੀ ਉਹ ਤਾਂ ਫੜਾਇਆ ਨਹੀਂ ਗਿਆ ਤੇ ਇਥੋਂ ਤੇ ਚਾਹ ਜ਼ਰੂਰ ਬਣਾ ਦੇਗਾ ਤੂੰ ਬਰਫ਼ ਪਾ ਕੇ ਬਰਫ਼ ਵਾਲੀ ਚਾਹ ਡਾਕਟਰ ਕਹਿੰਦੇ ਹੁੰਦੇ ਆ ਗਰਮੀਆਂ 'ਚ ਬਰਫ਼ ਵਾਲੀ ਚਾਹ ਪੀਣੀ ਚਾਹੀਦੀ ਹੁੰਦੀ ਹੈ ਅੱਛਾ ਕਿਹੜਾ ਡਾਕਟਰ ਸੀਗਾ ਮੈਨੂੰ ਵੀ ਮਿਲਿਆ ਉਹਦੇ ਨਾਲ ਉਹ ਡਾਕਟਰ ਹੁਣ ਹੈ ਨਹੀਂ ਗਾ ਕਿੱਧਰ ਗਿਆ ਭੱਜ ਗਿਆ ਹੋਏ ਕਹਿ ਕੇ ਨਾ ਮਿਲਿਆ ਹੀ ਨਹੀਂ ਫਿਰ ਹਾਂ ਉਹ ਤੇਰੇ ਵਰਗਾ ਇਕੱਲਾ ਹੀ ਸੀ ਸਿਆਣਾ ਜਿਹਦੇ ਜਿਹਦੇ 'ਚ ਸਾਰੇ ਗੁਣ ਪਾ ਕੇ ਚਲਾ ਗਿਆ ਡਾਕਟਰ ਉਹ ਅਰੇ ਨਹੀਂ ਬਹੁਤ ਵਧੀਆ ਡਾਕਟਰ ਸੀ ਉਹਨੇ LLB ਕੀਤੀ ਵੀ ਸੀ ਤੇਰੀ ਵੀ LLB ਕਰਾਤੀ ਉਹਨੇ ਨਾਲ ਹੀ ਕਰਾਈ ਤਾਂ ਸੀ ਮੇਰਾ ਬੈਸਟ ਫਰੈਂਡ ਸੀਗਾ ਹੁਣ ਭੱਜਿਆ ਬੈਸਟ ਫਰੈਂਡ ਸੀ ਤਾਂ ਹੀ ਤਾਂ ਫਿਰ ਕੜਛੀਆਂ ਕੁੱਕਰ ਚੱਕੀ ਆਉਣਾ ਉਹਨੇ ਤੈਨੂੰ ਮੱਤ ਨਹੀਂ ਦਿੱਤੀ ਪਾਣੀ ਕਿਵੇਂ ਪੀਈਦਾ ਹੁੰਦਾ ਕਿਸੇ ਨੂੰ ਤੇਰੀ ਮਾਂ ਪਾਣੀ ਤੈਨੂੰ ਕਿਵੇਂ ਪੀਉਂਦੀ ਆ ਹੁਣ ਉਹਨੇ ਹੀ ਤਾਂ ਮੱਤ ਦਿੱਤੀ ਸੀ ਮੈਨੂੰ ਇਹ ਚੱਪੜੀ 'ਚ ਨੱਕ ਡਬੋ ਕੇ ਮਾਰਨ ਵਾਲੇ ਜਾਲ ਨਾਲ ਮਾਂ ਨੂੰ ਫੜਾਈ ਜਾਂਦਾ ਕੜਛੀ 'ਚ ਪਾਣੀ ਇਹ 'ਚ ਨੱਕ ਆਉਣਾ ਹੀ ਨਹੀਂ ਤੂੰ ਮੈਨੂੰ ਸਿੱਧੀ ਗੱਲ ਦੱਸ ਪਾਣੀ ਲਿਆਉਣਾ ਕਿ ਨਹੀਂ ਲਿਆਉਣਾ ਇਹ ਤਾਂ ਗੁੱਸਾ ਕਦੋਂ ਕਰਦੀ ਆ ਮੈਂ ਗੁੱਸਾ ਜਮਾ ਨਹੀਂ ਕਰਦੀ ਪਾਣੀ ਆਉਣਾ ਚਾਹੀਦਾ ਮੇਰੀ ਪਿਆਸ ਲੱਗੀ ਹੈ ਮੈਨੂੰ ਤੇ ਗਲਾ ਸੁੱਕ ਗਿਆ ਮੇਰਾ ਮੰਮੀ ਕਿਹੋ ਜਿਹਾ ਲੱਗਿਆ ਫਿਰ ਪਾਣੀ ਤੈਨੂੰ ਸ਼ੁਕਰ ਹੈ ਪਾਣੀ ਤਾਂ ਆ ਗਿਆ ਕਿੱਥੇ ਰਹਿ ਗਿਆ ਸੀ ਨੇ ਚੱਕਾ ਮੈਂ ਆਪ ਬਣਾ ਕੇ ਲੈ ਕੇ ਆਇਆ ਪਾਣੀ ਕਿਵੇਂ ਬਣਾਈਦਾ ਪਾਣੀ ਪਹਿਲਾਂ ਪਾਣੀ ਤਾਂ ਭਰ ਕੇ ਲਿਆ ਦੇ ਲਿਆ ਦੇਣਾ ਸੀ ਉਹ ਡੂੰਗਾ ਖੱਡਾ ਪੁੱਲ ਗਿਆ ਨਾ ਧਰਤੀ ਦੇ ਵਿੱਚ ਫਿਰ ਉਹਦੇ ਚੋਂ ਪਾਣੀ ਕੱਢਿਆ ਫਿਰ ਲੈ ਕੇ ਆਇਆ ਨਾ ਤੇਰੇ ਤਾਜ਼ਾ ਤਾਜ਼ਾ ਪਾਣੀ ਪੀ ਕੇ ਦੱਸ ਨਾਲ ਕਹਿ ਜਾ ਲੱਗਦਾ ਪਾਣੀ ਤਾਂ ਬਹੁਤ ਵਧੀਆ ਸਵਾਦ ਆ ਪਰ ਜਿਹੜਾ ਹੱਥ ਖੱਡਾ ਖੋਦਣ ਵਾਲੀ ਗੱਲ ਆ ਇਹ ਨਾ ਆਪਾਂ ਕਿੱਥੇ ਰਹਿੰਦੇ ਆ ਪਹਿਲਾਂ ਮੈਨੂੰ ਪਹਿਲਾਂ ਮਿਲੀ ਨੀ
ਹੋਰ ਬਸ ਚਾਹੀਦਾ ਹੈ ਜਾ ਹੁਣ ਤੂੰ ਜਾ ਕੇ ਮੇਰੇ ਵਾਸਤੇ ਦੋ ਘੁੱਟਾਂ ਚਾਹ ਦੀਆਂ ਬਣਾ ਲੈ ਨਾਲੇ ਆਪਦੇ ਵਾਸਤੇ ਨਾਲੇ ਮੇਰੇ ਵਾਸਤੇ ਨਾਲੇ ਦੀ ਤਿੰਨਾਂ ਦੀ ਬਣਾ ਲੈ ਦੋ ਘੁੱਟਾਂ ਹਾਂ ਠੀਕ ਹੁਣ ਦੇਖੀ ਉੱਥੇ ਹੋਰ ਨਾ ਕੋਈ ਚੰਦ ਜਾਣ ਦੀ